ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੁਖ ਗਵਾਇਓ। ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੁਖ ਗਵਾਇਓ। ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੁਖ ਗਵਾਇਓ। ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੁਖ ਗਵਾਇਓ। ਕੋਟ ਜਨਮ ਕੇ ਦੁਖ ਗਵਾਇਓ, ਕੋਟ ਜਨਮ ਕੇ ਦੁਖ ਗਵਾਇਓ। ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੁਖ ਗਵਾਇਓ। ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੁਖ ਗਵਾਇਓ। ਜੋ ਚਾਹਤ सोई मन पायो, जो चाहत सोई मन पायो। कर कृपा हर नाम दवायो, कर कृपा हर नाम दवायो। जो चाहत सोई मन पायो, चाहत सोई मन पायो। कर कृपा हर नाम दवायो, कर कृपा हर नाम दवायो। संत जना मिल हर जस गायो, कोट जन्म के दुख गवायो। संत जना मिल हर जस गायो। ਅਤੇ ਗੁਰਦੁਆਰਾ ਸਾਹਿਬ ਮਲਾਕਾ ਦੀ ਪ੍ਰਬੰਧਕ ਕਮੇਟੀ, ਪ੍ਰਧਾਨ ਸੰਤ ਸੋਹਣ ਸਿੰਘ ਜੀ ਮੈਮੋਰੀਅਲ ਸੁਸਾਇਟੀ ਮਲਾਕਾ ਪਟਿਆਲਾ, ਸਰਦਾਰ ਅਮਰ ਸਿੰਘ ਸਿੱਧੂ, ਸਾਨੂੰ ਥੋੜ੍ਹਾ ਜਿਹਾ ਮਾਫ ਕਰ ਦੇਣਾ। ਸਾਡੇ ਪਿਆਰੇ ਸੰਤਾਂ ਦੇ ਬਾਰੇ ਉਹਨਾਂ ਦੀ ਜੀਵਨ ਸਾਖੀ ਛਪਵਾਈ ਹੈ। ਉਹਨਾਂ ਦੇ ਲਿਖਾਰੀ ਹਨ ਸਰਨ ਸਿੰਘ ਜੀ। ਸੋ ਉਸ ਕਿਤਾਬ ਦੀ, ਉਸ ਜੀਵਨ ਸਾਖੀ ਦੀ ਉਦਘਾਟਨ ਕਰਨ ਦੀ ਰਸਮ ਅੱਜ ਆਪਾਂ ਅਦਾ ਕਰ ਰਹੇ ਹਾਂ। ਸਰਬ ਸੁਖ ਹਰ ਨਾਮ ਵਡਾਈ, ਸਰਬ ਸੁਖ ਹਰ ਨਾਮ ਵਡਾਈ, ਨਾਮ ਵਡਾਈ, ਨਾਮ ਨਾਮ।
ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪਾਂ ਗੁਰੂ ਮਹਾਰਾਜ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਥੋੜੀ ਬਹੁਤੀ ਹਿੰਮਤ ਔਰ ਬਲ ਬਖਸ਼ਿਆ ਕਿ ਸਾਡੇ ਬਜ਼ੁਰਗਾਂ ਦੇ ਸੰਤ ਬਾਬਾ ਸੋਹਣ ਦੀ ਯਾਦ ਵਿੱਚ ਕੁਛ ਤਿਆਰ ਕਰੀਏ। ਔਰ ਇਹ ਇਸ ਕਰਕੇ ਅਸੀਂ ਤਿਆਰ ਕੀਤਾ। ਇੱਕ ਦਿਨ ਅਸੀਂ ਵਿਦਿਆਲੇ ਦੇ ਵਿੱਚ ਖਲੋਤੇ ਸਾਂ, ਬਾਹਰੋਂ ਕੋਈ ਆਇਆ ਸੀ, ਉਹਨੇ ਪੁੱਛਿਆ ਕਿ ਸੰਤਾਂ ਬਾਰੇ ਮੈਂ ਬਹੁਤ ਕੁਝ ਸੁਣਿਆ ਲੇਕਿਨ ਜਦ ਮੈਂ ਇੱਥੇ ਆਇਆ ਮੈਨੂੰ ਕੁਝ ਨਹੀਂ ਦੱਸਣ ਦਿਆ। ਅਸੀਂ ਬੜੇ ਹੈਰਾਨ ਰਹਿ ਗਏ ਕਿਉਂਕਿ ਸਾਡੇ ਕੋਲ ਜਿਹੜੀਆਂ ਪੁਰਾਣੀਆਂ ਕਿਤਾਬਾਂ ਸੀ ਉਹ ਸਾਰੀਆਂ ਵਿਕ ਚੁੱਕੀਆਂ ਸਨ, ਸਾਡੇ ਕੋਲ ਕੋਈ ਚੀਜ਼ ਵੀ ਨਹੀਂ ਸੀ ਰਹਿ ਗਈ। ਅਸੀਂ ਕਿਸੇ ਨੂੰ ਦੋਸ਼ ਨਹੀਂ ਦਿੰਦੇ ਲੇਕਿਨ ਜੇ ਲੋਕੀਆਂ ਸੋਦਾਸ ਨੇ ਉਸੇ ਵੇਲੇ ਦਿਲ ਦੇ ਵਿੱਚ ਇਕਰਾਰ ਕੀਤਾ ਕਿ ਸੰਤਾਂ ਦੇ ਉੱਤੇ ਇੱਕ ਨਵੀਂ ਕਿਤਾਬ ਉਹਨਾਂ ਦੇ ਜੀਵਨ ਉੱਤੇ ਨਵੀਂ ਰੋਸ਼ਨੀ ਪਾਈ ਜਾਵੇ। ਪਹਿਲੀ ਗੱਲ ਤੇ ਸਾਨੂੰ ਆਪ ਵੀ ਦਾਸ ਤੋਂ ਬੋਲਦਾ ਕੋਈ ਗਲਤੀ ਹੋ ਗਈ ਹੋਵੇ, ਜਿੰਨਾ ਦਾ ਜੱਟ ਗਿਆ ਕਿਤਾਬ ਇੱਕ ਲਓ, 2 ਲਓ, 5 ਲਓ, ਤੁਹਾਡਾ ਭਲਾ ਹੋਊਗਾ। ਸੰਤ ਜੀ ਤੁਹਾਡੇ ਸਾਰੀਆਂ ਇੱਛਾ ਮੁਰਾਦਾਂ ਪੂਰੀਆਂ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਰਦਾਰ ਅਮਰ ਸਿੰਘ ਸੰਤ ਉਹਨਾਂ ਨੂੰ ਬਹੁਤ ਧੰਨਵਾਦ ਕਰਦੇ ਹਾਂ। ਬੇਨਤੀ ਕੀਤੀ ਜਾਂਦੀ ਹੈ ਪੰਜ ਪਿਆਰੇ ਸਟੇਜ 'ਤੇ ਆ ਜਾਣ। ਕੋਟ ਜਨਮ ਕੇ ਦੁੱਖ ਗਵਾਇਓ, ਸੰਤ ਜਨਾ ਮਿਲ ਹਰਿ ਜਸ ਗਾਇਓ। ਕੋਟ ਜਨਮ ਕੇ ਦੁੱਖ ਗਵਾਇਓ, ਕੋਟ ਜਨਮ सुख कनेरे कोई न जाने, तुमरा अंत ऊंचे देव। सगल समगरी तुम रे सूत्र तारी, तुम ते होए सो करिशन ते आई है जिस डिठे सब दुख जाए। तेग बहादुर सिमरिए कर नौन दे आवे ताए। सब थाई होए सहाय दसवां पातशाह श्री गुरु गोबिंद सिंह साहिब जी सब थाई होए सहाय। बोलो जी वाहिगुरू वाहिगुरू। पंजां प्यारियां जमां सब चलदे 40 मुक्तियां हटियां जपियां तपियां जिन्हां नाम जपिया वंड छकिया देग जलाई देग वाही दे के अंडट कीता। तिन्हां प्यारियां सचियारियां दी कमाई दा ध्यान धरियां ਸਿੰਘਣੀਆਂ ने धर्म हित सिद्ध दिते बंदमान भरोसा दान नाम दान दाना सरदान श्री अमृत सर जी ने दर्शन इशनान। चौके झंडे बुंगे जुगो जुग अटल धर्म का जयकार बोलो जी। सिखां दा मन नीवा मत उची मत दा रखा आप अकाल पुरख वाहिगुरू है अपने पंथ दे सदा सहाय दतार जीओ। श्री ननकाना साहिब ते होर गुरु धाम जिन्हां तो पंथ नूं विछोड़िया गया खुले दर्शन दीदार सेवा समाल दा दान। खालसा जी नूं बख्शे होए निमाणियां दे मान निताणियां दे तान न्योटियां दी उर सच्चे पिता वाहिगुरू। इस वेले आप दे हजूर च बेनती आपे जाने का तू सब नारास। सब तुझे पासों मंगदे नित कर अरदास। गरीब नवाज पातशाह जिथे बैठन साध जन सो थान सोहंदा। कहाँ बेकुंठ जहाँ संत वासा ते महावाग अनुसार तरबर रूपी राम है फड़ रूपी बैराग। छाया रूपी साध है जिन तजिया बाद विवादे महावाग अनुसार गुरु गरीब नवाज पातशाह। आपने बड़ी महान कृपालता की दे आपदे चरण कमलों में बेनती है कि सचखंड ब्रह्म ज्ञानी संत बाबा सोहन सिंह जी 72 साल इस संसार यात्रा करके सचखंड में चले गया पातशाह जी। सो 72 साल ਦੇ ਵਿੱਚ ਮਹਾਂਪੁਰਸ਼ਾਂ ਨੇ ਇਸ ਸੰਸਾਰ ਵਿੱਚ ਰਹਿੰਦਿਆਂ ਹੋਇਆ ਮਾਇਆ ਮੋਹ ਸਵਲ ਹੈ ਭਾਰੀ। ਵਿਕਾ ਵਿਜੈ ਸੰਸਾਰ ਦੇ ਤਿੰਨਾਂ ਗੁਣਾਂ ਵਿੱਚ ਰਹਿੰਦਿਆਂ ਹੋਇਆ ਮਿੱਟੀ ਸੰਸਾਰ 'ਚ ਰਹਿ ਕੇ ਸਾਰੀ ਅਵਸਥਾ ਉਹਨਾਂ ਨੇ ਪਾਤਸ਼ਾਹ ਜੀ ਇਸ ਮਾਇਆ ਆਦਿ ਦੇ ਪਿੱਛੇ ਰਹਿ ਕੇ ਗੁਜ਼ਾਰ ਕੀਤੀ ਹੈ ਪਾਤਸ਼ਾਹ। ਸੋ ਆਪ ਦੇ ਦਰ ਕਰਦੇ ਸ਼ਰਧਾਲੂ ਪਾਤਸ਼ਾਹ ਸਰਦਾਰ ਸ਼ਰਨ ਸਿੰਘ ਜੀ ਦੀ ਬੜੀ ਮਿਹਨਤ ਅਤੇ ਸਾਹਮਣਾ ਜਾ ਕੇ ਇਹਨਾਂ ਨੇ ਮਹਾਂਪੁਰਸ਼ਾਂ ਦੀ ਸੋ ਉਸ ਪੁਸਤਕ ਦਾ ਅੱਜ ਉਦਘਾਟਨ ਹੋ ਰਿਹਾ। ਬਾਦਸ਼ਾਹ ਆਪਣੇ ਬੜੀ ਹੀ ਮਹਾਨ ਕਿਰਪਾਲਤਾ ਕੀਤੀ ਹੈ ਸਰਦਾਰ ਸ਼ਰਨ ਸਿੰਘ ਹੋਰਾਂ ਦੇ ਵੀ ਬਾਦਸ਼ਾਹ ਜੀ ਜਿਨ੍ਹਾਂ ਨੇ ਇਹ ਕੰਮ ਸੰਪੂਰਨ ਕੀਤਾ। ਬਾਕੀ ਸਾਰੀਆਂ ਸੰਗਤਾਂ ਮਹਾਂਪੁਰਸ਼ਾਂ ਦੇ ਸਥਾਨ ਦੇ ਉੱਤੇ ਉਹਨਾਂ ਦੀ ਵਾਸੀ ਦੇ ਯਾਦ ਵਿੱਚ ਜੁੜੀਆਂ ਹੋਈਆਂ ਹਨ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਰਬ ਸੁਖ ਹਰ ਨਾਮ ਵਡਾਇਆ। ਨਾਮ ਵਡਾਈ ਸਰਬ ਸੁਖ ਹਰਿ ਨਾਮ ਵਡਾਈ। ਗੁਰ ਪ੍ਰਸਾਦ ਨਾਨਕ ਮਤ ਪਾਈ। ਗੁਰ ਪ੍ਰਸਾਦ ਨਾਨਕ ਮਤ ਪਾਈ। ਸੰਤ ਜਨਾ ਮਿਲ ਹਰ ਜਸ ਗਾਇਓ। ਕੋਟ ਜਨਮ ਦੁਖ ਗਵਾਇਓ। ਸੰਤ ਜਨਾ ਮਿਲ ਹਰ ਜਸ ਗਾਇਓ। ਕੋਟ ਜਨਮ ਕੇ ਦੁਖ ਗਵਾਇਓ। ਕੋਟ ਜਨਮ ਕੇ ਦੁਖ ਗਵਾਇਓ। ਕੋਟ ਜਨਮ ਕੇ ਦੁਖ ਗਵਾਇਓ। ਸੰਤ ਜਨਾ ਮਿਲ ਹਰ ਜਸ ਗਾਇਓ। ਕੋਟ ਜਨਮ ਕੇ ਦੁਖ ਗਵਾਇਓ। ਸੰਤ ਜਨਾ ਮਿਲ ਹਰ ਜਸ ਗਾਇਓ। ਕੋਟ ਜਨਮ ਕੇ ਦੁਖ ਗਵਾਇਓ। ਸੰਤ ਜਨਾ ਮਿਲ ਹਰ ਜਸ ਗਾਇਓ। ਕੋਟ ਜਨਮ ਕੇ ਦੁਖ ਗਵਾਇਓ। ਸੰਤ ਜਨਾ ਮਿਲ ਹਰਿ ਜਸ ਗਾਇਓ। ਕੋਟ ਜਨਮ ਉਹ ਜਨਮ ਵਿਸਰੇ ਕੇ ਮਾਧੋ ਇਹ ਜਨਮ ਤੁਮਾਰੇ ਦੇ ਤੇਰੇ ਜਨਮ ਵਿਸਰ ਚੁੱਕਿਆ ਹੈ ਵਾਹਿਗੁਰੂ। ਇਹ ਹੀ ਜਨਮ ਇੱਕ ਤੇਰੇ ਲੇਖੇ ਲੱਗ ਜਾਏ ਤਾਂ ਬੜੀ ਚੰਗੀ ਗੱਲ ਹੈ। ਤਾਂ ਤੇ ਕਿਰਪਾ ਕਰੋ ਮੇਰਾ ਮਨ ਇਸ ਤੇ ਉੱਤੇ ਲਾਓ। ਮੋਹਿ ਕਰੋ ਕਰੋ ਐਸੀ ਕਿਰਪਾ ਮੋਹਿ ਕਰੋ ਕਰੋ ਐਸੀ ਕਿਰਪਾ ਮੋਹਿ ਕਰੋ। ਸੰਤ ਚਰਨ ਹਮਾਰ ਮਾਥਾ। ਸੰਤ ਚਰਨ ਹਮਾਰ ਮਾਥਾ। ਨੈਣ ਦਰਸ ਤਨ ਤੂਰ ਪਰੋ। ਨੈਣ ਦਰਸ ਤਨ ਤੂਰ ਪਰੋ। ਐਸੀ ਕਿਰਪਾ ਮੋਹਿ ਕਰੋ ਕਰੋ ਐਸੀ ਕਿਰਪਾ ਮੋਹਿ ਕਰੋ। ਕਿਰਪਾ ਐਸੀ ਕਿਰਪਾ ਮੋਹਿ ਕਰੋ। ਕਰ ਕਿਰਪਾ ਦਿਆਲ ਪ੍ਰਭ ਇਹ ਨਿਧ ਸਿੱਧ ਪਾਵੋ। ਸਾਹਿਬ ਮਲਾਕਾ ਸੰਤ ਸੋਹਣ ਮਲਾਕਾ ਯਾਦਗਾਰ ਸੁਸਾਇਟੀ ਸੰਤ ਜੀ ਦੇ ਰਿਸ਼ਤੇ ਦਾ ਮਲੇਸ਼ੀਆ ਅਤੇ ਪੰਜਾਬ ਵਿੱਚ ਸੰਤ ਵਾਦ ਕਰਦਾ ਹਾਂ ਜਿਨ੍ਹਾਂ ਨੇ ਮਿਲਵਰਤਨ ਨਾਲ ਇਹ ਕਿਤਾਬ ਇਸ ਰੂਪ ਦੇ ਵਿੱਚ ਆਈ। ਅਸੀਂ ਉਮੀਦ ਰੱਖਦੇ ਹਾਂ ਕਿ ਸੰਤ ਬਾਬਾ ਸੋਹਣ ਸਿੰਘ ਜੀ ਦੀ ਸਿੱਖਿਆ ਅਤੇ ਅਮੋਲ ਬਚਨ ਜੋ ਇਸ ਕਿਤਾਬ ਦੇ ਵਿੱਚ ਦਰਜ ਕੀਤੇ ਗਏ ਹਨ ਸੰਗਤਾਂ ਨੂੰ ਕੁਝ ਲਾਹਾ ਪ੍ਰਾਪਤ ਹੋਵੇਗਾ।
ਜਦ ਇਹ ਕਿਤਾਬ ਤਿਆਰ ਹੋ ਰਹੀ ਸੀ ਜੀ, 14 ਮੈਂਬਰਾਂ ਦੀ ਕਮੇਟੀ ਥਾਪੀ ਗਈ ਸੀ, ਜਿਨ੍ਹਾਂ ਨੇ ਪੂਰੀ ਛਾਣਬੀਨ ਕਰਕੇ ਇਸ ਕਿਤਾਬ ਦੇ ਵਿੱਚੋਂ ਗਲਤੀਆਂ ਕੱਢ ਕੇ ਤੇ ਕਿਤਾਬ ਤਿਆਰ ਹੋਈ। ਫਿਰ ਵੀ ਗਲਤੀਆਂ ਕਈ ਰਹਿ ਗਈਆਂ ਹੋਣਗੀਆਂ। ਦਾਸ ਨੂੰ ਇੱਕ ਅਣਜਾਣ ਬੱਚਾ ਸਮਝ ਕੇ ਸੰਗਤ ਨੇ ਮਾਫ ਕਰ ਦੇਣਾ। ਪੂਰਨ ਅੰਦਰ ਸਭ ਕੋ ਅਪੁੱਲ ਗੁਰੂ ਕਰਤਾਰ। ਦਾਸ ਪ੍ਰਬੰਧਕ ਕਮੇਟੀ ਗੁਰਦੁਆਰਾ ਸਾਹਿਬ ਮਲਾਕਾ, ਪ੍ਰਬੰਧਕ ਕਮੇਟੀ ਸੰਤ ਸੋਹਣ ਸਿੰਘ ਮਲਾਕਾ ਯਾਦਗਾਰ ਸੁਸਾਇਟੀ ਦਾ ਧੰਨਵਾਦ ਕਰਦਾ ਹਾਂ ਜੀ, ਜਿਨ੍ਹਾਂ ਨੇ ਇਹ ਮਾਣ ਪੱਤਰ ਅਤੇ ਸਿਰੋਪਾਓ ਦਾਸ ਜੀ ਨੂੰ ਬੜੇ ਪਿਆਰ ਨਾਲ ਬਖਸ਼ਿਆ ਹੈ। ਧੰਨਵਾਦ। ਅਖੀਰ ਵਿੱਚ ਆਪ ਜੀ ਦੀ ਕੀਮਤੀ ਸਮੇਂ ਨਾਲ ਮੁੱਖ ਰੱਖ ਕੇ ਫਤਿਹ ਬੁਲਾਉਂਦਾ ਹਾਂ ਜੀ। ਗੱਜ ਕੇ ਫਤਿਹ ਦਾ ਪੂਰਨ ਜਵਾਬ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਰਦਾਰ ਸਰਨ ਸਿੰਘ ਜੀ ਨੂੰ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਇਸ ਵਕਤ ਸਰਦਾਰ ਗੁਰਦਿਆਲ ਸਿੰਘ ਪ੍ਰਧਾਨ ਗੁਰਦੁਆਰਾ ਸਾਹਿਬ ਮਲਾਕਾ ਮਾਨ ਪੱਤਰ ਪੇਸ਼ ਕਰਨਗੇ, ਜਿਨ੍ਹਾਂ ਨੇ ਇਸ ਕਿਤਾਬਾਂ ਦੀ ਆਖਰੀ ਡਰਾਫਟ ਵਿੱਚ ਛਾਣਬੀਨ ਕੀਤੀ ਹੈ। ਤਿੰਨ ਮਿਲ ਹਰ ਗਾਵੋ, ਕਰੋ ਨਮਸਕਾਰ, ਭਗਤ ਜਨਾ ਦੂਰ ਮੁਖ ਲਾਵੋ। सोई पल माने, जो तुम करो सोई पल माने। पावन दुबदा दूर करो, पावन दुबदा दूर करो। नानक के प्रभु तुम ही दाते, नानक के प्रभु तुम ही दाते। संत संग ले मोहे उधरो, संत संग ले मोहे उधरो। ऐसी कृपा मोहे करो, करो ऐसी कृपा मोहे करो। संते चरण हमारो माथा, संते चरण। This is most of you come here hardly knowing what, and I don't think out of the congregation of a few hundred, I don't think even about 10 of you would have read that book. So the attempt has been made to write this book in English for all of you, the younger generation, to read it, to know what Santji was all about. So please purchase the book, not because we need profit from it, we are subsidizing the book, but to know what your yatra here is all about. And let your friends know what this yatra is all about, what our Santji was all about. And believe you me, he was a holy man. Sangat ji, ਜਿਹੜੀ ਪੁਸਤਕ ਦੀ ਉਦਘਾਟਨ ਦੀ ਰਸਮ ਆਪਾਂ ਕੀਤੀ ਸੀਗੀ, ਇਸ ਦੀ ਹੁਣ ਇਹ ਹੁਣ ਸੰਪੂਰਨ ਹੋਈ ਹੈ। ਆਪਾਂ ਹੁਣ ਸਾਰੇ ਦਾਸ ਬੇਨਤੀ ਕਰਦਾ ਹੈ ਕਿ ਆਪਾਂ ਸਾਰੇ ਹੁਣ ਰਵਾਨਾ ਹੋਈਏ, ਜਿੱਥੇ ਆਪਾਂ ਦੂਸਰੀ ਰਸਮ ਕਰਨੀ ਹੈ। ਉਹ ਹੈ ਸੰਤ ਬਾਬਾ ਸੋਹਣ ਸਿੰਘ ਜੀ ਨਿਵਾਸ ਦੀ ਬਿਲਡਿੰਗ ਬਾਰੇ ਅੱਜ ਆਪਾਂ ਨੀਂਹ ਰੱਖਣੀ ਹੈ। ਮੈਨੇਜਮੈਂਟ ਕਮੇਟੀ and the management committee of Sant Sohan Singh Malacca Yadgar Society to write a book on the life and times of Sant Baba Sohan Singh Ji. A very, very difficult task indeed, which I actually finally undertook in great fear. To write on such a great man, it is not an easy thing to do. Finally, with the blessings of Vaheguru Ji, I undertook this task. Now, as I went along, there were many hurdles along the way. But
I can say today, after the book is completed, that on many, many occasions, I felt that a divine source, Sant Baba Sohan Singh Ji himself possibly, was guiding me along the way. It's why if you have to write a book on my life, then write it the proper way. And many occasions I was in my mind, things came into my mind that I could not normally have written as a writer. And later I realized that this is something like a spiritual awakening. And as I went along, I myself, I was surprised the way the book, the path was taken by the book. When I was in Punjab, there was one particular occasion when I sensed, or rather felt, that Sant Baba Sohan Singh Ji was almost as if he was walking along my side and telling me things that I should be aware of. And it was quite a touching feeling, and these are the few memories that I will cherish forever. It is only with Vaheguru's blessings that this book is written. I, an ordinary person, I'm definitely very pleased that God blessed me to undertake such a task. The fact that we had a very holy man by the name of Sant Sohan Singh Ji residing in this temple for 45 years. He passed away in 1972, but in his lifetime, he did a lot towards a lot for the Sikh community of Malaysia and Singapore. At that time, Malaysia and Singapore was more or less together. Now, he had a few aspects of him. He had the holy aspect. The main aspect of him was the holy aspect, whereby he preached Sikhism and he preached everybody to be correct and follow the teachings of our gurus. He also had a social side of him where a lot of the Sangat from all over the country actually used to come to him for advice on religious matters, advice on social matters also. So actually he was a sort of an arbitrator of the Sikh community as well. A lot of times different groups will have differences of opinion in the country and they will come to him for arbitration, and what he said everybody will follow. No arguments about it. Sant ਮੇਰੇ ਨਾਲ ਰਹੇ 2 ਸਾਲ। ਉਸ ਤੋਂ ਬਾਅਦ ਜਿਹੜੀ ਕਿਤਾਬ ਤੁਸੀਂ ਹੁਣ ਮਿਊਜ਼ੀਅਮ ਵਿੱਚ ਦਿੱਤੀ ਹੈ ਉਹ ਕਿਤਾਬ ਇੱਥੇ ਦਿੱਤੀ 1963 ਪ੍ਰੋਫੈਸਰ ਗੰਡਾ ਸਿੰਘ ਦਾ ਲੈਕਚਰ ਦੇਣ ਆਇਆ ਸੀ। ਉਹ ਪ੍ਰੋਫੈਸਰ ਦੇ ਲੈਕਚਰਾਂ 'ਚ ਉਹਨੇ ਬੇਨਤੀ ਕੀਤੀ ਸੰਤਾਂ ਕੋਲ ਵੀ ਮਿਹਰਬਾਨੀ ਕਰੋ ਵੀ ਜੇ ਤੁਸੀਂ ਆਹ ਕਿਤਾਬ ਛਪਵਾ ਦਿਓ ਤਾਂ ਉਹਨਾਂ ਨੇ ਸੰਗਤ ਕੋਲ ਬੇਨਤੀ ਕਰਤੀ ਸੰਤਾਂ ਨੇ ਵੀ ਸਾਧ ਸੰਗਤ ਕਰੋ ਕਿਰਪਾ, ਇਹ ਐਡੀ ਆਸ ਲੈ ਕੇ ਆਇਆ, ਇਹਨੇ ਐਡੀ ਮਿਹਨਤ ਕੀਤੀ, ਆਪਾਂ ਹੱਥ ਨਹੀਂ ਹਿਲਾ ਸਕਦੇ। ਸੰਗਤ ਨੇ ਮਾਇਆ ਇਕੱਤਰ ਕੀਤੀ, ਉਹਨੂੰ ਦੇਖ ਕੇ ਜਾ ਭਾਈ ਸਾਹਿਬ ਦੀ ਉਹ ਛਪ ਕੇ ਆਈ ਤਾਂ ਉਹਦੇ ਵਿੱਚ ਵੇਰਵਾ ਦਿੱਤਾ ਵਾ ਵੀ ਸੰਤਾਂ ਦੀ ਪ੍ਰੇਰਨਾ ਦੇ ਨਾਲ ਸੰਗਤ ਨੇ ਕਿਤਾਬ ਸਾਹਿਬ ਉਹ ਜਿਹੜੀ ਮੈਂ ਇਹਨਾਂ ਨੂੰ ਕਮੇਟੀ In situation with me and my family, my parents are very close to Sant Ji, and he's been sevadar till the end of his life. And all my sisters are also always closely with Sant Ji. I myself personally studied Punjabi under Sant Ji. So being close to a very sacred man, a holy man, you cannot experience this sort of thing whereby you can see like a miracle. But you can feel till today that you have a kind of a protection over you. And wherever you go into difficulties, that protection is there. And you come out of the difficulties that easily too. And in my experience here in the Gurdwara Sahib, as president for 4 years, I went through a few incidents whereby it could really, put me into a fix, into a position whereby I would not be able to answer. So immediately I went in the name of Sant Ji, I made a prayer and I keep out. It is solved. The problem was solved.
So from there I could realize the power of this in this संत जना मिल हर जस गायो कोट जन्म के दुख गवायो कोट जन्म के दुख गवायो कोट जन्म के दुख गवायो संत जना मिल हर जस गायो कोट जन्म के दुख गवायो संत जना मिल हर जस गायो कोट जन्म के दुख गवायो जो चाहत सोई मन पायो जो चाहत सोई मन पायो कर कृपा हर नाम दवायो कर कृपा हर नाम दवायो जो चाहत सोई मन पायो जो चाहत सोई मन पायो कर कृपा हर नाम दवायो कर कृपा